साजन स्टूडियो पेश करते हैं। सारी गुरसंगत कहो सतनाम श्री वाहेगुरु। कागां तो हंस करे सतगुर दी बाणी ने बहुत सारे गुरमुख प्यारियां वल्लों वीरां वल्लों बजुर्गां वल्लों साडियां परम भैणां माता बच्चे सभना ने जग क्षेत्र में माया भेटा कीती स्वामी जी महाराज दिन दुगनी रात चौगनी तरक्की बख्शिश करन। सिख राज दी गद्दी कैम बनाई बैठा जो मुगल हकूमत अगे पैर जमाई बैठा जो कहना सिख राज दिया जड़ा पट करे तरला दया मैं भन के ला दशमेश गुरु नू बन लिया दया मैं उठे नाई सी बेचोर रीस कर दे रजबारिया दी नहीं पूछनी जात किसे ने तरत लतारिया दी ओ होश टिकाने आजू जो हथकड़िया लामा मैं पन के ला दशमेश गुरु नू बल लिया मा मैं ओ तो भंग ते हले पींदे ने तुझकारे लाउंदे ने ओ ने तुझकारे लाउंदे ने चार बजे दे नाल हमेशा दीवान सजाउंदे ने ओ तो नित मचाउंदे शोर जकारे बंद करा दिया मैं निकला दशमेश गुरु नू बल लिया दया मैं ओ तो पाके नीले बाने पंजे शस्त्र लाउंदे ने कोल पतासे पींदे मस्ती नमी चढ़ाउंदे ने कहदा जंगी बिगल बजा के चोट नगारे लावां मैं पन के ला दशमेश गुरु नू बल लिया मा मैं ओ जंगी कम सिखाया मेरे खूनी फील नू किला तहा दू कल नू रखो कैम दलील नू एदी ताकत डबल बना दू ताकत डबल बना दू मत शराब बड़ा मा मैं पन के ला दशमेश गुरु नू बल लिया मा मैं ओदे मथे हाथ फला दी हाथी दर्त हला बेगा गेट दर्शनी डौड़ी नू जद टक्कर ला बेगा हाँ मैं शेर पिंजरे पा दू जा हथकड़ियां लामा मैं पन के ला दशमेश गुरु नू बल लिया मा मैं ओ मुगल हकूमत दिल्ली ताकत जो सरकारा दी ओ ताकत जो सरकारा दी नहीं रोकया रुकनी ताकत बाई तारा दी हाँ भाई कविता लिखी बराला दिल तौरा तो बनावा मैं पन के ला दशमेश गुरु नू बल लिया मा मैं ये कलगी पातशाह नू फड़ के लियाउण दी स्कीम बाई धार दे राजयां दे चरणां च खड़ के हंकारी जोधा केसरी चंद पेश करवा मैं लियाऊंगा फड़ के कलगीधर पातशाह नूं जिन्ना चिर बन के थोड़े पेश ना कर दिया उन्ना चिर मैं प्रशादा नहीं छकदा। जदों इह आवाज देता सारे सोचदे आ उह कहिंदे सोच लै बई अग मचदी आ किले दे चारे पासे भांबड़ मचदे ने अख तां जांदी नहीं तू लियावेंगा फड़ के बन के कलगी पातशाह नूं जदों आवाजां दित्तियां कहिंदा सारे कमजोर दिलां वाले ने पचरंगी फौज तैयार कीती 1699 दी विसाखी नूं जदों खंडे वाटे दा अमृत पान करवाया कलगी पातशाह ने 84,000 दा कट्ठ दस्सिया उत्थे देख लो भी किन्ने नौ होणगे चंडा सौ घमंडा सौ बहुत होणगे। मैं बेनती करदा सी महाराज ने जदों आवाज दिता सब तो पहला उठिया कौन दया राम लाहौर दे रहण वाला ओ आ गया कलगीधर पातशाह दे चरणां च आके कहिंदा हजूर मेरा सिर ले लो। कलगीधर पातशाह कहिंदे सिखा नाम की है वो कहिंदा जी दया राम कहिंदे कित्थों आया कहिंदा जी लाहौर तो जद उन्हें आए कहा ना भी मेरा नाम दया राम है मैं लाहौर तो आया कलगीधर पातशाह ताड़ी मार के भाई सिर तो ले लेने पर जंग युद्ध होने ने तलवार फड़ के मैदाने जंग विच वैरियां ना मुकाबला करना पऊगा। स्वर्गवासी सरदार उजागर सिंह जी के लैक्स पुत्र मेरे वड़े वीर माया सफली करा गए होर साडियां परम भेड़ां
ਦੋਲੋਂ ਤੋਂ ਸਾਡੇ ਵੀਰ ਨੀਲਾ ਸਿੰਘ ਜੀ ਹੋਰ ਦੋਲੋਂ ਦੀ ਸਮੂਹ ਗੁਰ ਸੰਗਤ ਵੱਲੋਂ ਮਾਇਆ ਸਫਲੀ ਕਰਾਈਗੀ। ਮੇਰੇ ਆਪਣੇ ਪਿੰਡ ਭਨੋੜਾਂ ਤੋਂ ਵੀ ਗੁਰਮੁਖ ਪਿਆਰਿਆਂ ਨੌਜਵਾਨ ਵੀਰਾਂ ਨੇ ਮਾਇਆ ਸਫਲੀ ਕਰਾਈ, ਤਹਿ ਦਿਲੋਂ ਧੰਨਵਾਦ। ਮੈਂ ਬੇਨਤੀ ਕਰਦਾ ਸੀ, ਮਹਾਰਾਜ ਕਹਿੰਦੇ ਜੰਗ ਕਰਨੇ ਪੈਣਗੇ, ਤਲਵਾਰ ਫੜਕ ਕੇ ਗਲ ਵਿੱਚ ਪੱਲਾ ਪਾ ਕੇ ਖੜ ਗਿਆ ਦਇਆ ਰਾਮ। ਮੇਰੇ ਰਾਮ ਸਾਥੋਂ ਜੰਗ ਨਹੀਂ ਹੁੰਦੇ, ਪਰ ਸਾਡਾ ਸਿਰ ਲੈ ਲਓ, ਤੁਹਾਡਾ ਮਨੋਰਥ ਪੂਰਾ ਹੋ ਜਾਵੇ। ਜਦੋਂ ਉਹਨੇ ਐਂ ਕਿਹਾ ਨਾ ਵੀ ਸਾਥੋਂ ਜੰਗ ਨਹੀਂ ਹੋਣੇ, ਇਸ ਪੱਖ 'ਤੇ ਖੜਾ ਸੀ, ਉਹ ਕਹਿੰਦਾ ਜੀ ਅਸੀਂ ਤਾਂ ਬਾਣੀਏ ਹਾਂ ਤੱਕੜੀ ਤੋਲਣ ਜੋਗੇ, ਅਸੀਂ ਤਲਵਾਰ ਫੜ ਕੇ ਮੁਕਾਬਲਾ ਨਹੀਂ ਕਰ ਸਕਦੇ। ਹੁਣ ਉਹ ਇਸ ਪੱਖ 'ਤੇ ਖੜਾ ਸੀ ਬਈ ਕਮਜ਼ੋਰ ਦਿਲਾਂ ਵਾਲੇ ਤਲਵਾਰ ਫੜ ਕੇ ਭਲਾ ਮੁਕਾਬਲਾ ਕਰਨਗੇ ਕਿਵੇਂ, ਗੱਲ ਸਹੁਰਿਆਂ ਦੇ ਫਿੱਟ ਬਹਿਗੀ। ਨਾਲੇ ਇਉਂ ਲੱਗ ਕੇ ਸੋਚਣ, ਉਹ ਕਹਿੰਦੇ ਆਪੇ ਖਾਲਸੇ ਨੂੰ ਹਾਥੀ ਕਤਲ ਕਰੂ, ਖੰਡਾ ਹਾਥੀ ਬਾਹੂ, ਦਰਵਾਜ਼ਾ ਹਾਥੀ ਭੰਨੂ, ਆਪਾਂ ਤਾਂ ਕੁਛ ਨਹੀਂ ਕਰਨਾ, ਆਪਾਂ ਤਾਂ ਨਾਲ ਹੀ ਜਾਣਾ। ਲਓ ਮੈਂ ਬੇਨਤੀ ਕਰਦਾ ਸੀ ਅਗਲੀ ਗੱਲ, ਕੁਛ ਨਹੀਂ ਕਰਨਾ, ਸਾਰਾ ਕੁਛ ਹਾਥੀ ਹੀ ਕਰੂਗਾ। ਸਾਰਿਆਂ ਦੇ ਗੱਲ ਫਿੱਟ ਬਹਿਗੀ। ਜਰਨਲ ਥਾਪਤਾ ਕੇਸਰੀ ਚੰਦ ਨੂੰ, ਉਹ ਕਹਿੰਦੇ ਵੀ ਆਪੋ ਆਪਣੇ ਕਮਰਿਆਂ ਨੂੰ ਵਗ ਜਾਓ, ਅੱਧੀ ਰਾਤ ਤੋਂ ਬਾਅਦ ਕੱਲ੍ਹ ਨੂੰ ਹਮਲਾ ਕਰਾਂਗੇ। ਸਕੀਮ ਪਾਸ ਕਰਕੇ ਆਪੋ ਆਪਣੇ ਕਮਰਿਆਂ ਨੂੰ ਤੁਰ ਗਏ। ਜਦੋਂ ਗਏ ਉਹਨਾਂ ਬਾਈ ਧਾਰ ਦੇ ਰਾਜਿਆਂ ਦਾ ਨੌਕਰ ਸੀ ਜਿਹਦਾ ਨਾਂ ਨਿਹਾਲ ਚੰਦ ਸੀ, ਉਹ ਨਿਹਾਲ ਚੰਦ ਉਹਨੇ ਸਾਰੀ ਸਕੀਮ ਸੁਣ ਲਈ ਵੀ ਆਹ ਕੁਛ ਹੋਊਗਾ, ਕੱਲ੍ਹ ਨੂੰ ਕਲਗੀ ਵਾਲੇ ਗੁਰੂ ਨੂੰ ਫੜ ਕੇ ਲਿਆਉਣਗੇ। ਉਹਨੇ ਕੀ ਕੀਤਾ, ਉਹ ਕਹਿੰਦਾ ਮਨਾ ਹੁਣ ਤੈਨੂੰ ਪਤਾ ਹੈ ਇਸ ਗੱਲ ਦਾ ਬਈ ਆਹ ਸਕੀਮ ਬਣਾਈ ਹੈ ਬੈਰੀਆਂ ਨੇ, ਕਲਗੀਧਰ ਪਾਤਸ਼ਾਹ ਨੂੰ ਹੋ ਸਕਦਾ ਨਾ ਪਤਾ ਹੋਵੇ, ਆਪਦੀ ਮਤ ਨਾਲ ਅੰਦਾਜ਼ਾ ਲਾ ਲਿਆ ਉਹਦੀ। ਉਹ ਕਹਿੰਦਾ ਜੇ ਹੁਣ ਮੈਂ ਜਾ ਕੇ ਰਿਪੋਰਟ ਨਾ ਦੇਵਾਂ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਉਹ ਖਾਲਸਾ ਸੋਤਾ ਪਿਆ ਹੋਵੇ, ਹਾਥੀ ਚੁੱਪ ਚਾਪ ਕਿਲ੍ਹੇ 'ਤੇ ਜਾ ਚੜ੍ਹੇ, ਦਰਵਾਜ਼ਾ ਭੰਨ ਕੇ ਫਨਾਹ ਕਰ ਦੇ, ਖੌਰੇ ਕਿੰਨਾ ਕੁ ਨੁਕਸਾਨ ਹੋ ਜਾਊਗਾ। ਉਹਦਾ ਮਨ ਕੰਬ ਗਿਆ, ਕਹਿੰਦਾ ਜੇ ਮੈਂ ਜਾ ਕੇ ਰਿਪੋਰਟ ਨਾ ਦੇਵਾਂ ਮੇਰਾ ਤਾਂ ਤੁਰ ਦਰਗਾਹ ਤੱਕ ਮੂੰਹ ਕਾਲਾ ਹੁੰਦਾ ਚਲਿਆ ਜਾਊ, ਵੀ ਸਿੱਖਾ ਤੈਨੂੰ ਪਤਾ ਸੀ ਅਤੇ ਗੁਰੂ ਨੂੰ ਰਿਪੋਰਟ ਕਿਉਂ ਨਾ ਦਿੱਤੀ। ਮਨ ਹਿੱਲ ਗਿਆ, ਧਰਤੀ ਦੇ ਪੱਥਰ ਪੜਦਾ, ਕਦੇ ਉੱਤੋਂ ਦੀ ਕਦੇ ਥੱਲੇ ਦੀ ਪੱਥਰ ਪੜਦਾ, ਕਲਗੀਧਰ ਪਾਤਸ਼ਾਹ ਦੇ ਦਰਬਾਰ ਸ਼੍ਰੀ ਅਨੰਦਪੁਰ ਸਾਹਿਬ ਚ ਆ ਗਿਆ। ਇਹ ਆਵਾਜ਼ ਦਿੱਤੀ ਮੇਰੇ ਰਾਮ ਪਤਾ ਨਹੀਂ ਕਿੰਨੀਆਂ ਕੁ ਫੌਜਾਂ ਕੱਲ੍ਹ ਨੂੰ ਬਹੀਰਾਂ ਕੱਤਣਗੀਆਂ, ਹਾਥੀ ਉੱਤੇ ਸਮਾਨ ਪਾ ਕੇ ਕਿਲ੍ਹੇ ਨੂੰ ਟੱਕਰਾ ਮਰਵਾਉਣਗੇ, ਮੇਰੇ ਰਾਮ ਹਾਥੀ ਕੱਲ੍ਹ ਨੂੰ ਆਊਗਾ, ਕਿਲ੍ਹਾ ਛੱਡ ਜਾਓ ਰਾਤ ਨੂੰ ਕਿਤੇ। ਮਹਾਰਾਜ ਕਹਿੰਦੇ ਨਿਹਾਲ ਚੰਦ ਤੂੰ ਐਡਾ ਵੱਡਾ ਸਿਦਕਵਾਨ ਸੂਰਮ ਹੈ, ਤੇਰੇ ਉੱਤੇ ਗੁਰੂ ਦੀ ਕਿਰਪਾ ਹੈ, ਉਦਾਸ ਕਿਉਂ ਹੁੰਦਾ? ਫਿਰ ਸਾਡੇ ਵੀਰ ਟਹਿਲ ਸਿੰਘ ਜੀ ਦੋਲੋਂ ਦੇ ਨਾਲ ਦੇ ਸਾਥੀ ਕਵੀਸ਼ਰ ਹਰੀਚੰਦ ਜਗ ਛੇਤਰ ਮੈਂ ਮਾਇਆ ਭੇਟਾ ਕਰਦੇ ਆ, ਸਵਾਮੀ ਜੀ ਮਹਾਰਾਜ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ, ਸਿਰ 'ਤੇ ਮਿਹਰ ਭਰਿਆ ਹੱਥ ਰੱਖਣ। ਮੈਂ ਬੇਨਤੀ ਕਰਦਾ ਸੀ, ਜਦੋਂ ਆਵਾਜ਼ਾਂ ਦਿੱਤੀਆਂ ਕਲਗੀਧਰ ਪਾਤਸ਼ਾਹ ਕਹਿੰਦੇ ਨਿਹਾਲ ਚੰਦ ਮੇਰਾ ਇਕੱਲਾ ਇਕੱਲਾ ਸਿੰਘ ਲੱਖਾਂ ਹਾਥੀਆਂ ਦਾ ਟਾਕਰਾ ਕਰਦੇ, ਘਬਰਾ ਨਾ, ਇਕੱਲੇ ਇਕੱਲੇ ਸਿੰਘ ਨੂੰ ਸਵਾ ਸਵਾ ਲੱਖ ਦੀ ਪਾਵਰ ਮੈਂ ਦਿੱਤੀ ਹੈ, ਖੰਡੇ ਵਾਟੇ ਦਾ ਅੰਮ੍ਰਿਤ ਪਾਨ ਕਰਵਾਇਆ। ਕਹਿੰਦੇ ਤੇਰੇ ਉੱਤੇ ਗੁਰੂ ਨਾਨਕ ਜੀ ਖੁਸ਼ ਨੇ, ਸਤਿਗੁਰਾਂ ਦੀ ਤੇਰੇ ਉੱਤੇ ਪੂਰਨ ਅਪਾਰ ਕਿਰਪਾ ਹੈ, ਜਿੱਥੇ ਮਰਜ਼ੀ ਆ ਰਹੇ ਮੌਜਾਂ ਮਨ ਨੂੰ ਸੱਚਖੰਡ ਦਾ ਟਿਕਟ ਦੇ ਕੇ ਗੁਰੂ ਨਾਨਕ ਦੇ ਦਰ ਦੀਆਂ ਖੁਸ਼ੀਆਂ ਬਖਸ਼ ਕੇ, ਕਹਿਤਾ ਜਿੱਥੇ ਮਰਜ਼ੀ ਆ ਰਹੇ ਮੌਜਾਂ ਮਾਣ। ਕਹਿੰਦੇ ਹੁਣ ਹਾਥੀ ਨੂੰ ਜਾਂ ਤਾਂ ਮੈਂ ਜਾਣਾ ਜਾਂ ਮੇਰਾ ਖਾਲਸਾ ਜਾਣਾ, ਪਰ ਤੂੰ ਵਿਦਾ ਹੋ ਜਾ। ਉਹ ਤਾਂ ਹੋ ਗਿਆ ਵਿਦਾ। ਫਿਰ ਕਲਗੀਧਰ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕੌਣ ਖੜ੍ਹੇ ਹੋਏ? ਸੇਵਾਦਾਰ ਬੇਨਤੀ ਕਰਦੇ ਆ, ਉਹ ਕਹਿੰਦੇ ਸੱਚੇ ਪਾਤਸ਼ਾਹ ਸਿੱਖ ਆਵਾਜ਼ਾਂ ਦਿੰਦਾ ਵੀ ਹਾਥੀ ਆਊਗਾ ਕੱਲ੍ਹ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨਾਲ ਟੱਕਰਾਂ ਮਰਵਾਉਣਗੇ। ਮਹਾਰਾਜ ਆਪਾਂ ਵੀ ਕੋਈ ਸਕੀਮ ਸੋਚੋ, ਬੰਦੇ ਨਾਲ ਬੰਦਾ ਤਾਂ ਲੜ ਨਹੀਂ ਸਕਦਾ, ਬੰਦੇ ਨਾਲ ਬੰਦਾ ਤਾਂ ਲੜ ਸਕਦਾ, ਹਾਥੀ ਨਾਲ ਟੱਕਰਾਂ ਕਿਵੇਂ ਹੋਊਗਾ?
ਜਦੋਂ ਇਹ ਕਿਹਾ ਮਹਾਰਾਜ ਕਹਿੰਦੇ ਘਬਰਾਓ ਨਾ, ਲੜਾਵਾਂਗੇ ਹਾਥੀ ਨਾ ਹਾਥੀ, ਪਰ ਤੁਸੀਂ ਬਹਿ ਜਾਓ। ਬਹਿ ਕੇ ਮਨ ਧੀਰਾ ਹੋ ਗਿਆ। ਮਹਾਰਾਜ ਨੇ ਨਜ਼ਰ ਘੁਮਾਉਣੀ ਸ਼ੁਰੂ ਕਰਤੀ। ਹੁਣ ਇਸ ਦਰਬਾਰ 'ਚ ਹਰ ਇੱਕ ਚੀਜ਼ ਦਾ ਗਾਹਕ ਆਉਂਦਾ, ਕੋਈ ਕਾਸੇ ਦਾ ਕੋਈ ਕਾਸੇ ਦਾ, ਪਰ ਹਰ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਅਤੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ। ਕਈਆਂ ਦੇ ਮੂੰਹ ਮੱਥੇ ਜੇ ਬੜੇ ਕਮਜ਼ੋਰ ਹੁੰਦੇ ਹੈ, ਕਸੇ ਜੇ ਲੱਗਣਗੇ, ਪਰ ਅੰਦਰੋਂ ਤਿੱਖੇ ਤਲਵਾਰਾਂ ਵਰਗੇ ਦਿਲ ਹੁੰਦੇ ਨੇ। ਕਈ ਦੇਖਣ ਨੂੰ ਵਧੀਆ ਲੱਗਦੇ ਹੁੰਦੇ ਆ, ਪਰ ਵਿੱਚੋਂ ਦਿਲ ਡਰਪੋਕ ਹੁੰਦੇ ਨੇ। ਇਉਂ ਦੱਸਿਆ ਵੀ ਕਲਗੀਧਰ ਪਾਤਸ਼ਾਹ ਕਹਿੰਦੇ ਲੜਾਵਾਂਗੇ ਹਾਥੀ ਨਾ ਹਾਥੀ। ਜਦੋਂ ਨਜ਼ਰ ਮਾਰੀ, ਜਿਹੜੇ ਅੱਧੇ ਕਾਏ ਸੀ ਦੇਗ ਛਕਣ ਜੋਗੇ, ਵੀ ਆਪਣਾ ਹੋਰ ਕੰਮ ਕੋਈ ਨਹੀਂ ਹੈ, ਉਹ ਬੈਠੇ ਸੀ। ਉਹਨਾਂ ਨੇ ਸੋਚਿਆ ਵੀ ਮਹਾਰਾਜ ਦਰਬਾਰ 'ਚ ਨਿਗਾਹ ਲੱਗ ਕੇ ਘੁਮਾਉਣ, ਖਬਰੇ ਕਿਹਦਾ ਨੌ ਲੈ ਦੇਣ, ਕਹੀ ਦੇਣਾ ਵੀ ਤੈਂ ਲੜਨਾ ਵੀ ਹਾਥੀ ਨਾਲ। ਉਹ ਕਹਿੰਦੇ ਵੀ ਕਿਤੇ ਆਪਣੀ 'ਚੋਂ ਇਹਨਾਂ ਨੌ ਲੈ ਦੇਣ ਕਿਸੇ ਦਾ। ਇਹ ਛਕਾਉਂਦਾ ਸੀ ਰੋਜ਼, ਉਹਨਾਂ ਨੂੰ ਆਵਾਜ਼ ਦਿੰਦਾ ਕਹਿੰਦਾ ਮੈਨੂੰ ਬਚਾਓ, ਸਵਾਮੀ ਜੀ ਮਹਾਰਾਜ ਆਪਣੇ ਦਰਮਿਆਨ ਪਹੁੰਚ ਚੁੱਕੇ ਹੈ, ਆਉਣ ਸਾਰ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਬਖਸ਼ਦੇ, ਆਪਣੇ ਬੱਚਿਆਂ ਦੇ ਲੋਕ ਕਵਿਤਾ ਹੀ ਮੈਂ ਤੁਹਾਡੇ ਚਰਨਾਂ 'ਚ ਕਿਹੜੀਆਂ। ਇਉਂ ਦੱਸਿਆ ਇਤਿਹਾਸ 'ਚ ਜਿਨ੍ਹਾਂ ਨੂੰ ਦੇਗ ਛਕਾਉਂਦਾ ਹੁੰਦਾ ਸੀ ਜ਼ਿਆਦੇ, ਉਹਨਾਂ ਨੂੰ ਇਕੱਠੇ ਕਰਕੇ ਕਹਿੰਦਾ ਸਿੰਘੋ, ਕਲਗੀਧਰ ਪਾਤਸ਼ਾਹ ਨੇ ਮੇਰਾ ਨਾਂ ਲੈ ਤਾ, ਕੱਦੂ ਪੇਠੇ ਖਾ ਕੇ ਮੇਰੇ ਪੇਟ 'ਚ ਪੈ ਗਿਆ ਪਾਣੀ, ਫੁੱਲਿਆ ਹੋਇਆ ਸਰੀਰ ਹੈ, ਮੈਂ ਨਹੀਂ ਲੜ ਸਕਦਾ ਹਾਥੀ ਨਾਲ, ਮੇਰੇ 'ਤੇ ਤਾਂ ਕਿਰਪਾ ਕਰੋ, ਮੈਨੂੰ ਬਚਾਓ, ਕਿਲੇ ਉੱਤੇ ਚੜ੍ਹਾ ਕੇ ਮੈਨੂੰ ਭਜਾ ਦਿਓ। ਅੱਧੀ ਰਾਤ ਦਾ ਸਮਾਂ ਕਹਿੰਦੇ ਕਿਲੇ ਤੋਂ ਥੱਲੇ ਲਾਹਿਆ, ਰੱਸਾ ਲੱਜ ਮਾਰੀ ਸੀ ਥੱਲੇ ਅੜ ਗਿਆ, ਲੱਜ ਟੁੱਟ ਗਈ। ਕਹਿੰਦਾ ਮੈਨੂੰ ਚੱਕੋ, ਜਿਵੇਂ ਗੁਰਬਾਣੀ ਕਹਿੰਦੀ ਹੈ, ਬੇਮੁੱਖ ਹੋਏ ਰਾਮ 'ਤੇ ਲੱਗਣ ਜਨਮ ਵਿਯੋਗ। ਕਿਲੇ 'ਚੋਂ ਕੀ ਭੱਜਣਾ ਸੀ, ਸਾਰੀ ਦੁਨੀਆ 'ਚੋਂ ਭੱਜ ਗਿਆ। ਮਹਾਰਾਜ ਨੇ ਦੂਜੇ ਦਿਨ ਦਰਬਾਰ ਲਾਇਆ, ਪੰਜ ਸਿੰਘ ਇਕੱਲੇ, ਕਹਿੰਦੇ ਲਿਆਓ ਸਾਡੇ ਦੁਨੀ ਚੰਦ ਹਾਥੀ ਨੂੰ ਬੁਲਾ ਕੇ। ਜਦੋਂ ਇਹ ਕਿਹਾ ਪੰਜ ਸਿੰਘ ਗਏ, ਉਹ ਕਹਿੰਦੇ ਸੱਚੇ ਪਾਤਸ਼ਾਹ, ਦੁਨੀ ਚੰਦ ਹਾਥੀ ਭੱਜ ਗਿਆ ਰਾਤ, ਕਿਸੇ ਹੋਰ ਹਾਥੀ ਦਾ ਇੰਤਜ਼ਾਮ ਕਰੋ। ਹੁਣ ਕਲਗੀਧਰ ਪਾਤਸ਼ਾਹ ਕਹਿੰਦੇ ਆ ਖਾਲਸਾ ਜੀ, ਉਹ ਲੜਾਉਣ ਵਾਲਾ ਨਹੀਂ ਸੀ, ਉਹ ਤਾਂ ਭਜਾਉਣ ਵਾਲਾ ਸੀ। ਕਹਿੰਦੇ ਜਿਹੜਾ ਲੜਾਉਣ ਵਾਲਾ ਉਹ ਤਾਂ ਤੁਹਾਡੇ 'ਚ ਹੀ ਬੈਠਾ, ਮਹਾਰਾਜ ਸਿੰਘਾਂ ਵਿੱਚੋਂ ਚੋਣ ਕਰਦੇ ਆ ਵੀ ਕੌਣ ਲੜੂਗਾ। ਸਾਰਿਆਂ ਤੋਂ ਪਿੱਛੇ ਸਰਦਾਰ ਬਚਿੱਤਰ ਸਿੰਘ, ਜ਼ਿਲ੍ਹੇ ਮੁਲਤਾਨ ਅਲੀਗੜ੍ਹ ਦੇ ਰਹਿਣ ਵਾਲਾ ਭਾਈ ਮਨੀਏ ਦਾ ਪੁੱਤਰ, ਉਹ ਬੈਠਾ ਸੀ ਕੱਦ ਦਾ ਮਧਰਾ, ਨੇਜੇਬਾਜ਼ੀ ਦਾ ਖਿਲਾੜੀ, ਉਹਦੇ ਉੱਤੇ ਨਜ਼ਰਾਂ ਪੈ ਗਈਆਂ, ਖਿੱਚ ਕੇ ਮਿਆਨ 'ਚੋਂ ਖੰਡਾ। ਕਲਗੀਧਰ ਪਾਤਸ਼ਾਹ ਭਰੇ ਦਰਬਾਰ ਵਿੱਚੋਂ ਸਿੰਘ ਦੀ ਚੋਣ ਕਰਦੇ ਆ ਹਾਥੀ ਦੇ ਟਾਕਰੇ ਵਾਸਤੇ, ਦੇਖਾ ਭਲਾ ਹੋਏ ਕਿਉਂ ਕਰਦੇ। ਬੋਲ ਜਕਾਰਾ ਸੂਰਮਾ ਜਾਂ ਅੱਗੇ ਖੜਿਆ, ਜਿਵੇਂ ਹਿਮਾਲੇ ਪਰਬਤੋਂ ਇੱਕ ਸੂਰਜ ਚੜਿਆ ਹੋ, ਜਿਵੇਂ ਹਿਮਾਲੇ ਪਰਬਤੋਂ ਇੱਕ ਸੂਰਜ ਚੜਿਆ ਹੋ। ਤਾਕਤ ਦੇਵੋ ਦਾਸ ਨੂੰ ਹੱਥ ਜੋੜ ਪਕਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾ ਸਿਰਦਾਰਾ, ਰੋਸ਼ਨ ਹੋਣਾ ਜੱਗ ਤੇ ਸਿੰਘਾ ਸਿਰਦਾਰਾ। ਹਾਥੀ ਕਿਵੇਂ ਮੁਕਾਬਲਾ ਕਰ ਲੂਗਾ ਮੇਰਾ, ਸਾਗਰ ਪੁੱਠਾ ਮੋੜ ਦੂ ਸਿੱਖੀ ਦਲ ਤੇਰਾ, ਸਾਗਰ ਪੁੱਠਾ ਮੋੜ ਦੂ ਸਿੱਖੀ ਦਲ ਤੇਰਾ।
ਕਹਿੰਦੇ ਨੇ ਪਰ ਚੰਡੀ ਦੀ ਬਾਰ ਨੂੰ ਸੋਧਿਆ ਅਰਦਾਸਾ ਮੈਨੂੰ ਕਲੰਗੀ ਵਾਲਿਆ ਤੇਰਾ ਪ੍ਰਭਾਸਾ ਜਾਂ ਤੂੰ ਮੇਰੇ ਵੱਲ ਹੈ ਮੈਂ ਕੀ ਤੋਂ ਹਾਰਾਂ ਰੋਸ਼ਨ ਹੋਣਾ ਜੱਗ ਤੇ ਸਿੰਘਾਂ ਸਰਦਾਰਾਂ ਸਵਾਓ ਪਿਆਰਿਓ ਸਮਾਂ ਸਮਾਪਤ ਹੈ ਬੋਲਦਿਆਂ ਤੋਂ ਕਈ ਤਰ੍ਹਾਂ ਦੀਆਂ ਗਲਤੀਆਂ ਆਪ ਦੇ ਵਿੱਚੋਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਗੁਰਮਤਿ ਲਫ਼ਜ਼ ਅਧੂਰਾ ਨਿਕਲ ਗਿਆ ਹੋਵੇ ਗੁਰਸੰਗਤ ਬਖਸ਼ਣਹਾਰ ਹੈ ਇੱਥੋਂ ਹੀ ਇਤਿਹਾਸ